ਓਏ ਬੱਤੇ ਬੱਤੇ ਬਾਦਸ਼ਾਹ ਦੀ ਡਾਕੂਆਂ ਡੋਰ ਦਿਓ ਸਾਡੇ ਓ ਲਾਇਆ ਤੱਲੇ ਉਮੀਦ ਕਰੇ ਨਾ ਸਭ ਤੋਂ ਪਹਿਲੇ ਮੇਰੇ ਸਾਰੇ ਦੋਸਤ ਖੈਰ ਖਰੀਅਤ ਨਾਲ ਹੋ, ਠੀਕ ਹੋ। ਅੱਜ ਖਣੇ ਆਪਣੀ ਫਸਲਾਂ ਦੇ ਵਿੱਚ ਇੱਥੋਂ ਦਾ ਹਾਲ ਵੀ ਲੜੇ ਨੇ ਤੇ ਗੱਪ ਸ਼ੱਪ ਤੁਹਾਨੂੰ ਸੁਣਿਆ ਨਾ, ਤੁਸੀਂ ਸਾਰੇ ਨਾਰ ਰਵਣੇ ਤੇ ਤੁਸੀਂ ਸਾਰੇ ਚੈਨਲ ਤੋਂ ਜਲਦੀ ਜਲਦੀ ਮਾਰਨਾ ਸਬਸਕ੍ਰਾਈਬ। ਅਗਲੀ ਗੱਲ ਮੈਂ ਤੁਹਾਨੂੰ ਤਾਂ ਕਰੇ ਸੋ ਗੱਲ ਕਰਨ ਦਾ ਮਕਸਦ ਅੱਜ ਇਹ ਦੋਸਤ, ਅੱਜ ਸਾਰਾ ਡੇ ਕੀਤੀ ਰੱਖਿਆ ਮੈਂ ਕੰਮ ਤੇ ਗਰਮੀ ਦੇ ਵਿੱਚ ਮੈਂ ਆਪਣਾ ਕੰਮ ਕੀਤਾ ਹੋਇਆ ਤੁਹਾਨੂੰ ਦੋਸਤਾਂ ਨੂੰ ਦਿਖਾਇਆ ਨਾ, ਉਹ ਵੀ ਤੁਹਾਨੂੰ ਸ਼ੇਅਰ ਕਰਨਾ ਤੇ ਪਹਿਲੇ ਨੰਬਰ 'ਤੇ ਬੰਦਾ ਵਧਿਆ ਆਪਣਾ ਗਾਹ ਵੜਿਆ ਨਾ, ਉਹ ਤੁਹਾਨੂੰ ਦਿਖਾਇਆ। ਬੰਦਾ ਇਹ ਸਾਹਮਣੇ ਖੜਿਆ ਸੀ ਅਤੇ ਅੰਬਲੀ ਲਈ ਸੀ ਪੱਟ, ਅੰਬਲੀ ਲਈ ਸੀ ਪਾਟ ਜਿਹੜੀ ਹੁਣ ਤੁਹਾਡੀ ਬੰਦਿਆਂ ਤੋਂ ਲੁੱਕੀ ਖੜੀ ਰਹੀ ਹੈ ਨਾ, ਉਹ ਪੱਟੀ ਖੜਾ ਤੇ ਉਹ ਡਲੇਂਦਾ ਪਈ ਜਾਵੇ। ਇਸ ਗੱਲੋਂ ਇਹ ਜਾਣ ਹੀ ਵਾਲੇ ਮਸ਼ਹੂਰ ਹੀ ਵੇ ਬਾਈ ਆ, ਅੰਬ ਨਹੀਂ ਸੀ ਬਚਾਇਆ, ਲੁੱਕਾ ਖੜਾ ਹੀ ਇਸ ਬੂਟੇ ਦੇ ਨਾਲ ਤੇ ਉਹ ਗਈ ਆ ਤੇ ਡਾਂਦਾ ਡਾਂਦਾ ਮੈਂ ਹੀ ਹੁਣ ਵਹਿੰਦਾ ਪੀਆਂ ਨੇ। ਬੰਦਾ ਕਰਿਆ ਦਾ ਖੜਿਆ ਆਪਣਾ ਸਪਰੇ, ਅੱਜ ਬੰਦਾ ਗੋਲ ਆਇਆ ਵੀ ਆ ਮੈਂ ਜਿਹੜਾ ਬੰਦਾ ਜਿਹੜਾ ਨਾ, ਠੀਕ ਹੈ ਇਹ ਲੈ ਤੇ ਆਏ ਅਸਾਂ ਸਪਰੇ 2 ਕਿੱਲਿਆਂ ਦੀ ਤੇ ਹੇ ਕਿੰਜ ਨਾਲ ਰਲਾਈ ਖਣੇ ਅਸਾਂ ਇਹ ਵਾਲੀ, ਇਹ ਬਾਈ ਆ ਪਾਵਣੀ ਹੈ ਇੱਕ, ਇਹ ਰਲਾਈ ਖਣੇ ਅਸਾਂ, ਇਹ ਬਾਲਟੀ ਬਣਾਈ ਖਣੇ ਸਪਰੇਆਂ ਦੀ ਤੇ ਉਹ ਮਸ਼ੀਨ ਜਿਹੜਾ ਨਾ ਸਟਾਰਟ ਹੋਈ ਪਈ, ਸ਼ੋਰ ਵਗੈਰਾ ਹੋ ਸੀ, ਟੂਵੇਲ ਆਪਣੀ ਚਲਾਈ ਖਣੇ ਅੰਦਰੂ, ਬੰਦਾ ਖੜਾ ਮੂੰਹ ਵਲੇਟੀ ਤੇ ਸਾਨੂੰ ਹਵਾ ਵਹਿੰਦੀ ਹੌਲੇ ਹੌਲੇ ਝੜਦੀ, ਇਹ ਜਿਹੜਾ ਨਾ ਟੂਵੇਲ ਚਲਦੀ ਪਈ ਹੈ ਮਾਸ਼ਾਅੱਲਾ ਨਾਲ ਤੇ ਇਹ ਮਸ਼ੀਨ ਚਲਦੀ ਪਈ ਹੈ। ਜਿਹੜਾ ਕੰਮ ਮੈਂ ਅੱਜ ਕੀਤੀ ਰੱਖਿਆ ਸਾਰਿਆਂ ਨੇ ਉਹ ਵੀ ਮੈਂ ਆਪਣੇ ਦੋਸਤਾਂ ਨੂੰ ਦਿਖਾਇਆ ਨਾ, ਇਹ ਮੈਂ ਅੱਜ ਸਹੀ ਖਾਲਾ ਬਣਾਈ ਰੱਖਿਆ ਸਾਰੇ ਗੰਦਾਂ ਨੇ ਇਸ ਖਾਲੇ ਦੇ ਟੋਰਨਾ ਇਸ ਜਿੰਦਾ ਬੂਟੀ ਵਗੈਰਾ ਲੜਕੀ ਪਈ ਆਈ ਥੱਲੇ ਵਿੱਚ ਪੌੜਾ ਛੋੜਾ ਛਿਕਵਾਇਆ ਵਾਰਾ ਆਈ, ਇਹ ਇਹਨਾਂ ਨੇ ਗਾਹ ਭਰਾਇਆ ਗਾਹ ਕੱਢਣ ਵਾਸਤੇ ਭਰਾਇਆ ਰਮਣੀ ਕੀਤੀ ਹੈ ਸੋਰੀ, ਅਤੇ ਬਗਲੇ ਛਗਲੇ ਬੈਠਣ ਤਾਂ ਉਸ ਤੋਂ ਬਾਅਦ ਇਹ ਜਿਹੜਾ ਨਾ ਇੱਥੋਂ ਮਾਮਲਾ ਸਾਰੇ ਸਿੱਧੇ ਕੀਤੇ ਨਾ ਅੱਜ, ਅਤੇ ਇਹ ਜਿਹੜਾ ਆ ਇਹ ਇੱਥੇ ਆਪਾਂ ਪੈਂਪ ਪੂਰੇ ਨਾ ਅੱਜ ਆਪਣੇ ਹੱਥਾਂ ਨਾਲ, ਇਹ ਦੇਖ ਲਓ ਇਹ ਹੱਥਾਂ ਨਾਲ ਪੈਂਪ ਪੂਰੇ ਨੇ, ਪੈਂਪ ਪੂਰਨ ਤੋਂ ਬਾਅਦ ਇੱਥੇ ਪੈਂਪ ਪੂਰੇ ਨੇ ਵਾਲ, ਪੈਂਪ ਪੂਰਨ ਤੋਂ ਬਾਅਦ ਇਹ ਲਾਈਆਂ ਪਿੱਛੋਂ ਟੂਪਾਂ 14 ਦੀਆਂ ਅਤੇ 16 ਦੀਆਂ ਟੂਪਾਂ ਲਾਈਆਂ ਪਿੱਛੋਂ ਮੋਹਰਿਆਂ 'ਤੇ, ਇਹ ਹੁਣ ਇਹ ਜਿਹੜੇ ਲਸਿਲਾਂ ਹਟਾਇਆ ਸੁਣ ਅਤੇ ਪਾਣੀ ਇਹ ਟੂਪਾਂ ਥੱਲੇ ਕਰੇ ਸੁਣ ਪਾਣੀ ਦੇ ਗਮਘਾਰੇ ਮਾਰਦੇ ਸੀ, ਅੱਗੇ ਜਿਹੜਾ ਨਾ ਖੋਲਣਾ ਪਾਉਂਦਾ ਏ ਅਤੇ ਬੱਦਣਾ ਪਾਉਂਦਾ ਏ ਅਤੇ ਘਈ ਚਾਵਣੀ ਪਾਉਂਦੀ ਇਹ ਮਸਲਾ ਬਣਦਾ ਏ, ਅਤੇ ਕੀਤਾ ਆਪਾਂ ਇੱਥੇ ਹੀ ਹੈ ਇਹ ਪਰਲਾ ਟੋਟਾ 'ਚ ਅਸੀਂ ਭਰਾਂ ਬੰਦ ਹੋਇਆ ਸੀ, ਇਹਨੂੰ 2.25 ਲੀਟਰ ਵਾਲੀ ਬੋਤਲ ਫਸਾ ਦੇ ਸੂੰ ਟਾਈਮ ਦੇ ਵਿੱਚ ਫਿੱਟ ਹੋ ਕੇ ਆਵੇ ਸੀ ਠਿਗੜਾ ਦੇ ਕੇ, ਯਾਨੀ ਕਿ ਬੰਦੇ ਟੁੱਕੇ ਬੱਦਣ ਦੀ ਟੈਨਸ਼ਨ ਖਤਮ ਹੋਵੇ ਸੀ, ਇਹ ਪਰੇਸ਼ਾਨੀ ਅਸਾਂ ਅੱਜ ਮੁਕਾਈਏ ਸਾਰਾ ਡੇ ਦੇ ਵਿੱਚ। ਉਸ ਤੋਂ ਬਾਅਦ ਇਹ ਖਾਲਾ ਬਣਾਇਆ ਤੋੜ ਤੋੜ ਖੱਟਾ ਸੋਹਣਾ ਕਰਕੇ ਆਪਣੇ ਹੱਥਾਂ ਨਾਲ ਤੁਹਾਡੇ ਵੀਰਾਂ ਨੇ, ਤੁਹਾਡੇ ਵੀਰਾਂ ਨੂੰ ਸਾਜ ਬੜਾ ਚੜੋ ਹੈ ਅਤੇ ਹੁਣ ਤਾਂ ਪੁੰਜੂ ਝੜ ਗਈ ਹੈ ਨਾ ਕਿ ਪੁੱਛ ਦੇਵੇ, ਕਿਉਂਕਿ ਨਾ ਵਲੋਗਿੰਗ ਕਰਨਾ ਸੌਖਾ ਕੰਮ ਕੋਈ ਨਹੀਂ, ਅਸਾਂ ਤਾਂ ਇਵੇਂ ਅੱਗੇ ਸੁਣਦੇ ਆਸੇ ਫਲਾਣਾ ਇਹਦਾ ਆਸਾਨ ਕੰਮ ਹੈ ਇਹ ਵੋ, ਹੁਣ ਬਾਈ ਇਹ ਦੇਖ ਲਓ ਪਸੀਨਾ ਲੈ ਪਾਉਂਦਾ ਯਕੀਨ ਕਰ ਲਓ, ਰੰਗ ਕਾਲਾ ਦੂੰ ਵਿੱਚ ਨਜ਼ਰ ਆ ਵਾਂਜੇ ਵੱਲ ਵੈਸੇ ਦਿਲ ਤਰੁੱਟ ਪੈਂਦਾ ਬੰਦੇ ਦਾ, ਇਹ ਸਾਨੂੰ ਕੇ ਬਣ ਗਏ ਸਾਡਾ ਰੰਗ ਕਾਲਾ ਠੀਕ ਹੀ ਹੈ, ਥੱਕ ਵੀ ਹੈ ਤੁਹਾਡਾ ਵੀਰਾ, ਤੁਹਾਨੂੰ ਹੁਣ ਤਾਂ ਅੰਜ ਪੁਜ਼ੀਸ਼ਨ ਦਿਖਾਉਂਦਾ, ਪਿੱਛੋਂ ਮੇਰਾ ਵੀਰਾ ਸ਼ਬੂ ਵੀ ਵੱਧਦਾ ਵੇਖੀਏ ਰਾਤਰੀ ਹੱਥੇ ਚਾਹੀਦਾ ਗਾਹ ਸ਼ਾਹ, ਬਸ ਇੱਕ ਥੱਬਾ ਵੱਜਣਾ ਸਾਡੀ ਇਹ ਹੁਣ ਐਥੀ ਹੋਇਆ ਜਿਵੇਂ ਨਾ ਇੱਕ ਥੱਬੇ ਤੋਂ ਦੂਜਾ ਥੱਬਾ ਸਾ ਨਹੀਂ ਵੱਜਣਾ, ਕਿਉਂਕਿ ਨਾ ਥੱਕ ਪਾਉਂਦਾ ਬੰਦਾ ਗਾਹ ਵੜੇ ਨੇ ਬਣੇ ਦੇ, ਪਿਛਲੇ ਦੀਆਂ ਜੇ ਸਪਰੇਆਂ ਕਰਾਈਆ ਤੇ ਵਾਲੀ ਬੋਤਲੀਆਂ ਥਾਂ ਹੀ ਪਈਆਂ, ਦਾਂ ਥੋੜ੍ਹਾ ਜਿਹਾ ਖੁੱਲ੍ਹਾ ਹੈ ਘੈਂ ਘੈਂ ਜਾ ਤੇ ਨਾ ਥਾਂ ਜਗੀ ਹੈ ਬਹਿ, ਜਿਹੜੀ ਜਾਈਆਂ 'ਤੇ ਬਹਿ ਗਈ ਉਹ ਸਾਹਮਣੇ ਨਜ਼ਰਾਂ ਦੀ ਪਈ ਦੇਖੋ, ਉੱਥੇ ਬਿਮਾਰੀ ਦਾ ਟੇਕ ਹੈ ਜ਼ਿਆਦਾ ਉਸ ਜਾ 'ਤੇ, ਲੇਕਿਨ ਅੱਜ ਅਸਾਂ ਜਿਹੜੀ ਸਪਰੇਅ ਕਰਾਉਂਦੇ ਪਏ ਅਸਲ ਐਂ ਸਰਾਜ ਵਾਲਿਆਂ ਕੋਲੋਂ, ਅੱਲਾ ਕਰੇ ਅਸੀਂ ਪੂਰਾ ਰਿਜ਼ਲਟ ਦੇ ਸੀ ਸਪਰੇਅ ਅਤੇ ਅਸਾਂ ਦੋਸਤਾਂ ਦੇ ਨਾਲ ਸ਼ੇਅਰ ਕਰੇ ਸੁਣਦੇ ਰਿਜ਼ਲਟ ਦਿੱਤਾ ਸੀ ਜਾਂ ਨਹੀਂ ਸੀ ਦਿੱਤਾ, ਅੱਗੇ ਟੈਂਕੀਆਂ ਮਰਾਉਂਦੇ ਰਹੇ ਅਸਾਂ ਕਿੱਲੇ 'ਤੇ ਮਰਾਈਆਂ 4 ਟੈਂਕੀਆਂ, ਅੱਜ ਮੈਂ ਉਹ ਆਖਿਆ ਬਈ ਕਿੱਲੇ 'ਤੇ ਕਰ ਤੂੰ ਕਮ ਅਸੇ ਕਮ 6 ਟੈਂਕੀਆਂ ਜਾਂ 5 ਟੈਂਕੀਆਂ ਕਰ,
ਤਾਂ ਕਿ ਜਿਹੜਾ ਨਾ ਸਹੀ ਤਰੀਕੇ ਨਾਲ ਸਪਰੇ ਹੋਵੇ। ਸਪਰੇ ਇਹ ਜਿਹੜਾ ਮਸ਼ੀਨ ਭੱਜ ਪਾਉਂਦੀ ਹੈ ਨਾ, ਉਸ ਵੇਲੇ ਸਪਰੇ ਕਿੱਥੋਂ ਤੁਹਾਨੂੰ ਪਹੁੰਚਦੀ ਹੈ ਕਿੱਥੋਂ ਤੁਹਾਨੂੰ ਨਹੀਂ ਪਹੁੰਚਦੀ, ਉਹ ਦੇਖ ਲਓ। ਉਹ ਬੇਲੀ ਵਾਦਾ ਸਪਰੇ ਭਜਾਈ ਅਤੇ ਮੈਂ ਆਖਣਾ ਇੱਥੇ ਇਹ ਪਾਣੀ ਲਾਈ। ਪਾਣੀ ਮੈਂ ਲਾਵਣਾ ਕੋਈ ਨਹੀਂ ਕਿਉਂਕਿ ਨਾ ਟੂਏਲੇ ਸਪਾਰੂ ਚਲਾਈਏ, ਪਾਣੀ ਸਪਰੇ ਵਾਸਤੇ ਚਾਹੀਦਾ ਇਹਨਾਂ ਸਾਫ਼ ਸੁਥਰਾ, ਅਤੇ ਉਹ ਸਾਫ਼ ਸੁਥਰੇ ਪਾਣੀ ਵਾਸਤੇ ਸਾਨੂੰ ਟੂਏਲ ਚਲਾਉਣੀ ਪਾਉਂਦੀ ਹੈ। ਦਿੱਤੀ ਬਾਈ ਸਾਨੂੰ ਲੱਕਣੀ ਥਾਈ, ਤੇਰੀ ਸਮਾਣੀ ਤੈਨੂੰ ਮਰੇ ਸੀ, ਤੇਰੀ ਸਮਾਣੀ ਤਾਂ ਤੂੰ ਭੱਦੋ ਆਏ ਦਿੱਤੀ ਬਾਈ। ਉਸ ਤੋਂ ਬਾਅਦ ਜਿਹੜਾ ਨੇ ਹੁਣ ਪਾਣੀ ਜਿਵੇਂ ਸਾਫ਼ ਹੁੰਦਾ ਨਾ ਟੂਏਲ ਬੰਦ ਕਰ ਲਿਆ ਸੂ। ਇਹ ਸੂਰਤ ਹਾਲ ਹੈ ਅਤੇ ਇਹ ਹਾਲ ਵੀ ਲੈ, ਵੱਜਣਾ ਨਹੀਂ ਮਲਿਕ ਜ਼ੈਨ ਹੀ ਆ ਗਈਏ। ਮਲਿਕ ਜ਼ੈਨ ਸੁਣਾ ਹਾਲ ਵੀ ਲਾ, ਕੋਈ ਰਿਪੋਰਟ ਦੇਵੇ ਆ। ਸਭ ਅੱਛਾ ਅੱਛਾ, ਕੁੱਤੇ ਛੁੱਤੇ ਵਜਾਇਆ ਨਹੀਂ? ਕੋਈ ਕੁੱਤੇ ਛੁੱਤੇ ਕੋਲ ਨਹੀਂ ਸੀ ਵਜਾਇਆ, ਕੁੱਤੇ ਦੇ ਕੋਲ ਬਹਿਦੇ ਹੀ ਨਹੀਂ, ਇਹ ਪੁਜ਼ੀਸ਼ਨ ਨਹੀਂ ਪੈਂਦੀ। ਤੁਹਾਨੂੰ ਹੁਣ ਸੜਕ ਦੀ ਲੋਕੇਸ਼ਨ ਦਿਖਾਵਾਂ ਆਪਣੇ ਦੀ, ਮਾਸ਼ਾਅੱਲਾ ਦੇਖੋ ਸੂਰਜ ਦੇਖੋ ਕਿੱਥੇ ਆਇਆ ਖੜ੍ਹਾ, ਇਹ ਤੋੜ ਮੋਬਾਈਲ ਦੇ ਵਿੱਚ ਆਇਆ ਖੜ੍ਹਾ, ਰੱਤਾ ਲਾਲ ਹੋਇਆ ਖੜ੍ਹਾ, ਪਤਾ ਨਹੀਂ ਅੱਜ ਸੂਰਜ ਨੂੰ ਕੀ ਹੋਇਆ ਖੜ੍ਹਾ, ਅੱਜ ਗਰਮੀ ਬੜੀ ਆਈ ਅਤੇ ਸੂਰਜ ਕਰ ਦਿੱਤੀ ਆ ਖੀਰ। ਉਹ ਦੇਖੋ ਇਹ ਬਾਲ ਵਧਣ, ਇਹ ਐਲ ਇਲਾਕਾ ਹੈ ਮੇਰਾ, ਤੁਹਾਨੂੰ ਮੈਂ ਅੱਜ ਜ਼ੂਮ ਕਰਕੇ ਦਿਖਿਆ ਨਾ ਵੀ ਐਲ ਇਲਾਕਾ ਵੱਜਣਾ ਨਹੀਂ ਤੁਸਾਂ ਇੱਥੋਂ। ਇਹ ਦੇਖ ਲਓ ਉਹ ਸਾਹਮਣੇ ਸਾਡੀ ਵੱਟੀਆਂ ਦੀ ਵਹਿਣੀ ਵੇ, ਉਸ ਤੋਂ ਬਾਅਦ ਫਾਰਮ ਦਾ ਤਾਂ ਪਤਾ ਕੀ ਨਾ ਦੋਸਤਾਂ ਨੂੰ, ਉਹ ਸਾਹਮਣੇ ਆਪਣਾ ਵੱਲ ਮਾਸ਼ਾਅੱਲਾ ਨਾਲ ਗਾਰ ਹੋਇਆ ਦੇਖੋ ਵੱਲ, ਹੈਂ ਚਾਸਾਂ ਦੀ ਪਈ ਇਹਨਾਂ। ਇਹ ਬਾਈ ਇੱਕੋ ਜਨਾਵੇ ਨਾ ਆਈਫੋਨ ਦੀ ਆ, ਇੱਕੋ ਚਾਸ ਹੈ ਜਿਹੜੀ ਤੂੰ ਬੰਦੇ ਨੂੰ ਰੂਹ ਖੁਸ਼ ਹੋਵੇ ਨਾ, ਹੁਣ ਬਾਕੀ ਤਾਂ ਤੂੰ ਵਧਾ ਸੜਾ ਹੀ ਵੇ। ਇਹ ਬਾਰਾ ਬੜਾ ਚਾਵਲਾ ਔਖਣਾ ਪਈ ਮੇਰੇ, ਛੋਟੇ ਮੋਬਾਈਲ ਹੋਵੇ ਨਾ ਸੌਖੇ ਚਾਹੁੰਦੇ, ਜਿਵੇਂ ਇਹ ਮੋਬਾਈਲ ਇਹ ਬੜਾ ਹੋਲ ਹੈ। ਇਹ ਪੁਜ਼ੀਸ਼ਨ ਹੈ ਅਤੇ ਰੋਕ ਲਈ ਬਦਮਾਸ਼ੀ ਕਰਦੇ ਬੰਦਿਆਂ ਨੂੰ, ਦੱਫਾਂ ਖਲੇ ਦੱਫਾਂ ਚੱਲੇ ਹੋ ਦੱਫਾਂ, ਤੂੰ ਨਹੀਂ ਛੁੜਾ ਹੁਣ ਆ ਜੀ ਅੱਜ ਤੂੰ ਬੰਨ ਪੀਆ ਬਦਲ ਬਦਮਾਸ਼ਾਂ ਦੀ, ਡਾਕੂਆਂ ਡੋਰ ਦਿਓ ਸਾਡੇ ਇਲਾਕੇ ਦੇ ਸਾਰੇ ਡੋਰ ਮੀਆਂ ਹੀ ਉਹ ਪੀਤੀ ਖੜਾ ਵੇ, ਕਮਲਾ ਕਮਲਾ ਬਾਣ ਤੇ ਨਾ ਬੋਲਾ ਬੋਲਾ ਬਾਣ ਤੇ ਲਈ ਮੈਂ ਯਾਰ ਕਿਆ ਬਾਈ ਆ ਹਿਸਾਬ ਦਿਓ ਦੇ ਮੰਜੀ ਦਾ, ਉਹ ਜਾਨਵਰਾਂ ਦਾ ਹਿਸਾਬ ਦਿਓ, ਸਕੂਟਰ ਹੀ ਬਾਈ ਇਹੋ ਨੰਬਰ ਪਲੇਟ ਇਹੋ ਜਿਹੜਾ ਰਾਤੀ ਉੱਥੇ ਸੱਠ ਤੇ ਵੱਜੇ ਵੇ, ਕਿੱਡੇ ਲਈ ਮੈਂ ਉਹਨੂੰ ਲਾ ਉਹਨੂੰ ਇੱਥੇ, ਤੂੰ ਆਖ ਲਹਾਲ ਹੈ ਵੀ ਤੂੰ ਹੀ ਨੂੰ ਆਖ ਲਹਾਲ ਹੈ, ਇੱਕ ਬੰਦੇ ਨੂੰ ਡੇ ਕੇ ਜਾਨ ਛੁਡਵਾ ਆਪਣੀ। ਕਿਵੇਂ ਅੱਜ ਬੱਚਨ ਝਾਹ ਸਹੀ ਮੰਗਵਾ ਗਈ ਦੀ, ਮਤਲਬ ਕਵੈਸ ਨੂੰ ਆਖ ਕੇ ਆਇਆ ਝਾਹ ਗਈ ਆ ਆਪਣੀ ਮਾਸ਼ਾਅੱਲਾ ਨਾਲ, ਤੇ ਇੱਕ ਝਾਹ ਪੀਸਾਂ ਮੈਂ ਤੇ ਇੱਕ ਪੀਸੀ ਸਪਰੇ ਵਾਲਾ, ਕਿਉਂਕਿ ਸਾਨੂੰ ਇਹ ਬੰਦੇ ਇਸ ਟਾਈਮ ਛੱਡੀ ਇੱਥੇ ਕੇ ਖਾਣੇ, ਮੈਨੂੰ ਪਸੀਨਾ ਨਹੀਂ ਸੁੱਕਦਾ ਪਿਆ, ਸਪਰੇ ਵਾਲਾ ਤਾਂ ਵੱਲ ਵੇਲਾ ਜੋ ਵਧ ਹੈ। ਕਿਵੇਂ ਬਾਊ ਤੂੰ ਤਾਂ ਵੇਲਾ ਵਧ, ਮਤਲਬ ਮੈਂ ਵੱਲ ਝਾਹ ਪੀ ਲਵਾਂ, ਹੋਏ ਹੋਏ ਥਕਾ ਲਈ ਤੇਨਾ ਬੰਦਿਆਂ ਨੇ ਪਸੀਨੇ ਤੇ, ਦੇਖ ਲਓ ਇਹ ਹਾਲ ਹੁੰਦਾ, ਇਹ ਹਾਲ ਹੈ ਪਾਕਿਸਤਾਨ ਦੇ, ਇੱਥੇ ਅੱਕ ਲਾਲ ਦੀ ਖਾਵਣੀ ਪਾਉਂਦੀ ਹੈ, ਉੱਥੇ ਮਾਚੇ ਤੇ ਲੈ ਚੱਲ ਝਾਹ ਪਾਣੀ ਛਾਣੀ ਨਾ ਲੈ, ਵਾਹ ਵਾਹ ਪਾਣੀ ਪਾਣੀ ਮੋਟਰਸਾਈਕਲ ਤੇ ਮੇਰਾ ਪੁੱਤਰ ਲਾਇਆ ਸੀ ਪਿੱਛੋਂ, ਕਮਰ ਤੇ ਕੀ ਕੀਤਾ ਯਾਰ ਜਾਂਗੇ ਕਿ ਕਮਰ ਕੁਟਵਾਈ ਵਾ ਅੱਜ ਅੱਜ ਉਸਤਾਨੀ ਕੋਲੋਂ ਕੁਰਾਨ ਸ਼ਰੀਫ ਤੇ ਜਿਹੜੇ ਮੈਂ ਜ਼ੂਮ ਕਰੇ ਨਾ ਨਾ ਉਸਾ ਜੀ, ਹੁਣ ਤੁਹਾਨੂੰ ਤਿੱਲੀ ਦਿਖਾਵਾਂ ਤੂੰ, ਉਹ ਦੇਖੋ ਇਵੇਂ ਤਿੱਲੀ ਖੜੀ ਰਾਸੀ ਦੇਖ ਲਵੈ, ਇਹ ਤਿੱਲੀ ਉਹ ਤੋਂ ਨਹੀਂ ਖੜੀ ਰਾਸੀ ਜੇ ਤੋਣੀ ਅਸਾਂ ਮੈਂ ਲਸਾਂ ਚਾਹ ਤੇ ਇਹਨੂੰ ਆਪਣਾ ਅੱਧਾ ਹਿੱਸਾ ਵਿੱਚੋਂ ਨਹੀਂ ਸੇ ਲੈਂਦੇ, ਕਿਉਂਕਿ ਨਾ ਉਹਨਾਂ ਨੂੰ ਘੇਈ ਲੋੜ ਹੈ, ਜ਼ਿਮੀਂਦਾਰ ਬੰਦੇ ਨੇ ਮੇਰੇ ਹਮਸਾਇਆ ਨੂੰ, ਕੋਈ ਥੋੜ੍ਹੀ ਥੋੜ੍ਹੀ ਸਾਰੇ ਗਰੀਬ ਮੇਰੇ ਜਾ ਆਵੇ ਸਨ, ਇਹ ਆਇਆ ਬੈਠੇ ਪਏ ਸਾਈ, ਇਹ ਅਮਾਚਾ ਸੱਟ ਹੋਇਆ ਸੀ ਅਤੇ ਬਹਾਉਣ ਵਾਸਤੇ ਆਇਆ ਗਈ ਆ, ਸਾਰਾ ਡੇਰਾ ਰਸ਼ ਲੱਗਾ ਰਹਿ ਬਹਿੰਦੇ ਤੇ,
ਤੇ ਉਸ ਤੋਂ ਬਾਅਦ ਅਸੀਂ ਸਾਰੀ ਦੀਵਾਰੀ ਥਾਈ ਗੁਜ਼ਰੇ ਨੇ। ਪਾਣੀ ਸਾਫ ਹੋ ਗਈ ਹੁਣ, ਉਹ ਪਾਣੀ ਦਾ ਕਾਉਂ ਨਹੀਂ ਭਰੀਦਾ ਪਿਆ ਪਾਣੀ ਤੇਰੇ ਕੋਲ ਯਾਰ। ਇੰਝ ਕਰ ਇਹ ਆਪਣਾ ਇਹ ਪੜੀ ਜਿਹੜੀ ਪਈ ਹੈ ਨਾ ਇਹ ਸਾਹਮਣੇ ਵਾਲੀ ਇੱਕ ਥਾ ਕੇ ਸਾਈਂ ਖੜਾ ਕਰ ਦਿਆ ਕੂੰ। ਰੋਜ਼ ਲੋੜ ਹੀ ਕੋਈ, ਰੋਜ਼ ਸਾਡੇ ਕੋਲ ਵੰਦੇ ਦੀ ਵਹਿੰਦਾ ਤੇ ਘੜ ਵਹਿੰਦਾ ਇਹ ਥਾਈ ਪੜੀ ਦੇ ਬੜਾ ਦਿਨ ਸਾਫ ਤੱਕ ਹੋ ਨਹੀਂ ਦੇਖ। ਅੱਛਾ ਵਾਲ ਟੂਵੈਲ ਬੰਦ ਕਰੂ, ਨਹੀਂ ਯਾ ਚੱਲਣ ਡੂ ਕਿ ਸੂਰਤ ਹਾਲ ਮੰਜਣ ਡੂ ਤੇ ਹੁਣ ਸਪਰੇ ਦੇ ਵਿੱਚ ਮਸਲਾ ਤਾਂ ਕੋਈ ਨੀ, ਪਾਣੀ ਲੱਗਾ ਹੀ ਖੜੇ ਰਹੇ ਦਾ ਤੈਨੂੰ ਤੋਂ ਵੱਧ ਰਹਿ ਵੈਨੇ ਠੀਕ ਹੈ ਪਾਣੀ ਲਾ ਦੇਊ ਰਾਤੀ। ਇਹ ਤਾਂ ਇਹਨੇ ਤਾਂ ਬਿਮਾਰੀ ਮਾਰਨੀ ਇਹਨੇ, ਬਾਕੀ ਕੋਈ ਗੰਦ ਥੋੜ੍ਹੀ ਮਾਰਨਾ ਇਸਨੇ, ਲੱਗਣ ਡੇ ਪਾਣੀ ਕੁਝ ਨਹੀਂ ਹੋਣਾ ਉਡਾ ਹੀ ਲੈਂਦਾ ਪੀ ਜੇ ਲੱਗਾ ਖੜਾ ਇੱਧਰ ਹੀ ਮੀ ਲੈਂਦਾ ਇੱਧਰ ਤੱਕ ਬੜਾ ਪਾਣੀ ਲੱਗਾ ਪੀ ਹਿੜਕੀ ਲੱਗ ਗਈ ਮੈਨੂੰ ਆ ਚਾਹ ਪੀ ਲਾਉਣ ਇਹਨੇ ਬਾਜਾ ਥਰ ਵੈਸੀ ਤੇਰੀ ਵਜ੍ਹਾ ਤੋਂ ਮੈਂ ਕਿਹਾ ਚਲੋ ਮੈਂ ਆ ਚਾਹ ਚੁਸਕੀ ਲਾ ਲਵਾਂ ਇਸ ਵੇਲੇ ਚਾਹ ਪੀਤੀ ਤਾਂ ਕਦਾ ਨਹੀਂ ਲੱਗਣ ਮੈਂ ਕਿਹਾ ਚਲੋ ਮਾੜਾ ਮੋਟਾ ਗੁਜ਼ਾਰਾ ਕਰ ਲਊ ਵੀ ਯਾਰ ਹੱਕ ਬਣ ਦੇਣਾ ਜੇ ਦੋਸਤ ਪੀਣੀ ਪਹਿਲੇ ਤੂੰ ਆਦਾ ਪੀ ਪੀ ਲਓ ਨਹੀਂ ਤੇ ਕੋਈ ਰਿਆਇਤ ਕੋਈ ਨਹੀਂ ਚਾਹ ਪੀ ਲਾਉਣ ਦੀ ਅੱਜ ਥੱਕੇ ਵਧੇ ਇਵੇਂ ਇਹ ਹਾਜ਼ਰ ਸੱਤ ਪਿਸ ਮਿਲਾਓ ਗਾਟੀ ਚਾਹ ਦੇਖ ਲਓ ਤੇ ਥੀਰੀ ਸ਼ੀਰੀ ਮਾਸ਼ਾਲਾ ਨਾਲ ਫੁੱਲ ਆਈ ਪਈ ਹੈ ਚਾਹ ਤੇ ਪਾਣੀ ਪਵਾਇਆ ਆਵੇ ਵਿੱਚ ਓਏ ਸ਼ਬੂਆ ਤੂੰ ਮੈਨੂੰ ਹਾਲ ਵੀ ਦੇ ਜਾਨ ਹੀ ਵਾਲੇ ਵੀਡੀਓ ਦੇ ਤੇ ਬੈਠੇ ਨਾ ਆਪਣੀ ਤੂੰ ਪੁੰਨੂ ਚੁੱਪ ਬਾਈ ਆ ਪੁੰਨੂ ਚੁੱਪ ਕੀਤੀ ਬੈਠੇ ਨੌਵੀਂ ਖਾਂ ਦੇਖ ਲੈ ਹਾਲ ਹੀ ਤਾਂ ਸਕੇ ਇੱਕ ਯਾੜ ਹੀ ਨਹੀਂ ਹੋਈ ਇਹਨੂੰ ਸਮਾਣੀ ਨੂੰ ਛੋੜ ਤੇ ਆਏ ਹੋ ਇਹਨੂੰ ਇਹਦੇ ਨਾਲ ਬਣ ਸੀ ਕੇ ਹਾਲ ਹੀ ਤਾਂ ਇਹਨੂੰ ਜਪੀੜ ਕੋ ਨਹੀਂ ਦਿੱਤੀ ਇੱਥੇ ਹਾਲ ਹੀ ਤਾਂ ਇਹਦੇ ਕੋਲ ਉਹ ਕੰਮ ਨਹੀਂ ਕਰਵਾਇਆ ਜਿਹੜਾ ਅਸੀਂ ਕਰਵਾਉਣੇ ਰਾਤੀ ਹੈ ਵੀਵਰ ਮੈਂ ਨਾ ਰਾਤ ਦਾ ਟਾਈਮ ਬੰਦੇ ਇੱਕ ਨੂੰ ਚੜਾ ਲਈਏ ਮੈਂ ਕਿਹਾ ਘੜ ਲੈ ਜਿਹੜੀ ਸ਼ਾਈ ਆ ਅਤੇ ਮੈਨੂੰ ਅੱਗੋਂ ਕਿਹਾ ਤਾ ਅਤੇ ਇੱਕ ਨਸਵਾਰ ਏ ਬਈ ਕਿਸ਼ ਇੱਕ ਸੌ ਰੁਪਈਆ ਅਤੇ ਲਵਣ ਕੇ ਛਪੈਂਦਾ ਵੀ ਲਵਣ ਹੀ ਸਾਲਾਂ ਰੁਪਈਆ ਪੈਂਦਾ ਵੇ ਅਤੇ ਮੈਂ ਕਿਹਾ ਅਗਲੇ ਸੌ ਦੇ ਪਿੱਛੇ ਹੁਣ ਬੰਦਾ ਚਾਹ ਲੈਂਦੇ ਨੇ ਜੇ ਸੌ ਸੌ ਪਿਆਰ ਆਈ ਆ ਜ਼ਿੰਦਗੀ ਪਿਆਰੀ ਆਈ ਦੱਸ ਬਈ ਕਿਸ਼ਾ ਪਿਆਰੀ ਆਈ ਜ਼ਿੰਦਗੀ ਪਿਆਰੀ ਹੈ ਜ਼ਿੰਦਗੀ ਪਿਆਰੀ ਹੈ ਸੌ ਯਾਨੀ ਕਿ ਫਿੱਟਾ ਕਰੇ ਸੈਂ ਤੈਨੂੰ ਹੋਟਲ ਤੇ ਆਇਆ ਬੈਠਾ ਸਾਈ ਵੀ ਆਈ ਪੀ ਹੋਟਲ ਤੇ ਮੈਂ ਕਿਹਾ ਦੋਸਤਾਂ ਨੂੰ ਰਸ਼ ਦਿਖਾਵਾਂ ਮਸੀਤ ਵਾਲੀ ਟੋਪੀ ਨੀ ਮਾਰ ਤੂੰ ਬਾਦ ਉੱਤੇ ਕੀਤੀਆਂ ਸਿਰ ਤੇ ਜੇ ਬਈ ਇਹ ਮਰੇ ਇਹ ਬੰਦਾ ਆਵੇ ਜਿਹੜਾ ਮੇਰੇ ਨਾਲ ਝੜ ਤੇ ਆਇਆ ਕੇਸ਼ਾ ਪਕਾਈ ਖਾਣਾ ਓਏ ਮੁਨਸ਼ੀ ਉਹ ਮਰੇ 70 ਦਾ ਵੇ ਬਣਾ ਸੁਣਾਓ ਦੁਆਵਾਂ ਤੱਲੂ ਕੇ ਕੀਤੀ ਖਾਣਾ ਗਰਮੀ ਲੱਗੀ ਪਈ ਤੰਦੂਰ ਨੂੰ ਤਾਂ ਪਰਵਲ ਤੰਦੂਰ ਨੂੰ ਗਰਮੀ ਲੱਗੀ ਖੜੀ ਚਲ ਵੱਲ
ਸਾਲਾਂ ਤਾਂ ਲੈ ਲਈ ਇਹਨੂੰ ਵਿਰਾਹ ਕਾਲ ਤੇ ਉਹਨੇ ਕਸੀ ਦੇ ਵਾਲ ਉੱਤੇ ਗੋਟਿਆਂ ਦੇ ਕੋਲ ਰੋਟੀ ਖਾਣੇ ਪਹਿਲੇ ਜਵਾਨੀ ਕੋ ਜਦਵਾਕ ਮੈਂ ਤਾਂ ਖਾਣੇ ਆ ਤੂੰ ਆਪਣਾ ਬੰਦੋਬਸਤ ਕਰ ਲੈ ਕੀ ਹੈ ਪਤਾ ਹੀ ਖਾਦੀਆਂ ਲਮਨ ਬੁਣਾਣੇ ਦਾ ਤੇ ਆ ਲਾ ਕੇ ਤੇ ਹੁਣ ਸੱਚਾ ਬੋਲੇ ਆ ਕਾ ਆਪ ਰੱਜਾ ਵਦਾ ਹੈ ਤਾਰ ਲੈਂਦਾ ਖੜਾ ਰੋਟੀ ਲਵਾਉਣਾ ਵਾਰੇ ਸਾਰੇ ਕਿੱਥੋਂ ਹੋਟਲ ਬੰਦ ਹੋ ਗਈ ਤੁਹਾਡਾ ਦੂਰ ਦੂਰ ਬੰਦਿਆਂ ਦੇ ਪੈਣ ਤੇਰੇ ਕੋਲੋਂ ਫੇਮਸ ਕਰ ਦਿੱਤਾ ਤੈਨੂੰ ਹੈ ਨਾ ਅੱਧਾ ਹਿੱਸਾ ਸ਼ਾਮ ਵੇਲੇ ਮੈਨੂੰ ਹੀ ਦੇ ਤੇ ਬਹਿਣਾ ਤੇ ਯਾਦ ਰੱਖ ਅੱਧਾ ਅੱਧਾ ਕਿਉਂਕਿ ਤੁਹਾਨੂੰ ਜ਼ਿਆਦਾ ਜ਼ਰੂਰਤ ਹੈ ਪੈਸਿਆਂ ਦੀ ਗਰੀਬ ਬੰਦੇ ਹੀ ਵੇ ਅਸਾਂ ਹੈ ਮਾੜੇ ਬੰਦੇ ਮਾੜੇ ਬੰਦੇ ਮਾੜੇ ਦੇ ਨਾਲੇ ਕਮਜ਼ੋਰ ਕਮਜ਼ੋਰ ਉਹ ਕੁੰਜੇ ਵੰਜੋ ਸ਼ਾਲਾ ਕਿਛਾ ਬੀੜਾ ਖੜਾ ਖਾਣਾ ਦਵਾਈ ਵੀ ਖਾਣਾ ਬਈ ਦਵਾਈ ਬੁਖਾਰ ਹੋ ਗਈ ਹੋਣੀ ਹੈ ਥੋੜਾ ਕਮਾਵੇ ਆ ਨਾ ਰਾਤੀ ਕਮਾਣਾ ਤੇ ਨਹੀਂ ਹੈ ਕਮਾਣਾ ਮਰੇ ਇਹ ਬੰਦਾ ਨਾ ਬੜਾ ਦੂਰੋਂ ਰਸਤੇ ਚ ਪਹੁੰਚ ਫਸਟ ਕਮੈਂਟ ਦੇ ਰਹਿੰਦਾ ਵਾਕਈ ਫਸਟ ਕਮੈਂਟ ਦੇ ਰਹਿੰਦਾ ਬਾਅਦ ਵਿੱਚ ਕਹਿ ਬੈ ਆਉਂਦਾ ਬੈ ਦੀ ਲਾ ਕੇ ਦੇ ਵਿੱਚ ਮੇਰਾ ਬੰਦਾ ਜਿਹੜੇ ਮੇਰਾ ਸਪੋਰਟ ਕਰਿਆ ਨਾ ਜਿਹਦੇ ਕੋਈ ਜਾ ਕੇ ਤੇ ਵਿਰਾ ਇਵੇਂ ਸਪੋਰਟ ਕਰਿਆ ਵੀਡੀਓ ਬਹੁਤ ਹੀ ਬਾਤ ਕੀਤੀ ਕਰੋ ਵੀਡੀਓ ਪੂਰੀ ਅੱਗੇ ਕਰੇ ਅੱਖ ਬੰਦਾ ਨਹੀਂ ਕਰਿਆ ਨੇ ਬੈਣਾ ਭਾਈ ਕਰੇਸ਼ਨ ਕਰੇ ਹੁਣ ਤਾਂ ਬੰਦੇ ਆਦਣ ਵੀ ਸਾਡੇ ਨਾਲ ਵੀਡੀਓ ਹੀ ਨਾ ਬਣਾਈ ਕਰ ਇਹਨੇ ਬੰਦੇ ਨੇ ਡਰਦੇ ਨਾ ਕਹਿਣ ਦੇ ਕੈਮਰੇ ਦੇ ਅਰੇ ਪਰੇਸ਼ਾਨ ਹੋ ਗਏ ਉਹਨਾਂ ਨੇ ਪਤਾ ਕੋ ਨਹੀਂ ਕੋਈ ਬਣਦੀ ਕੇ ਆਉਣ ਵਾਲੇ ਵਕਤ ਤੇ ਇਹ ਫਸਟ ਕਮੈਂਟ ਤੇ ਰਹਿੰਦਾ ਨਾ ਤੇ ਵੀਡੀਓ ਹੀ ਤਾਂ ਸਹੀ ਚੱਲਦੀ ਹੈ ਯਾਦ ਰੱਖੇ ਮੈਨੂੰ ਸਮਝ ਨਹੀਂ ਆਉਂਦੀ ਬਈ ਜਾਣ ਬੁੱਝ ਕੇ ਮੈਨੂੰ ਖਰਾਬ ਕਰਨ ਵਾਸਤੇ ਆ ਦਿਨ ਬਈ ਸਾਰੀ ਵੀਡੀਓ ਬਣਿਆ ਸੀ ਤੇ ਪਰੇਸ਼ਾਨ ਹੋਏ ਦਿਨ ਆਓ ਸਾਈਂ ਆਓ ਗਾਈਆਂ ਚੋਰ ਲੰਘ ਆਓ ਇਹ ਸਾਈਂ ਨਾਂ ਦੇ ਬੂਟਿਆਂ ਨਾਲ ਗਾਈਆਂ ਬੱਦੀਆਂ ਖੜੀਆਂ ਹੁੰਦੀਆਂ ਵੇ ਜਿਹੜਾ ਵੀ ਬੱਦੀਆਂ ਖੜੀਆਂ ਹੁੰਦੀਆਂ ਇਸ ਟਾਈਮ ਦੀ ਜਿਤਨੀਆਂ ਗਾਈਆਂ ਇਹਨਾਂ ਸਾਰੀਆਂ ਚੋਰੀਆਂ ਕਰਵਾਇਂਦਾ ਏ ਮੈਂ ਨਹੀਂ ਕਰਵਾਇਂਦਾ ਭਾਈ ਜਾਨ ਤੂੰ ਸਵਾਸ ਕੋ ਦਾ ਆਪਣਾ ਹੱਥ ਦੇ ਭਾਈ ਜਾਨ ਅਸਾਂ ਤਾਂ ਉਹ ਮੋਰਚਾ ਲਾਈ ਖੜਤੇ ਉਹਨੇ ਮੋਰਚਾ ਲਾਈ ਨਿੰਦ ਚਾਈ ਉਹ ਵਲੌਗ ਬਣਾਇਆ ਅੱਖੀਆਂ ਨੇ ਹੈਂਦੀ ਪਿਆ ਨਿੰਦ ਚਾਈ ਹਾਂ ਬੋਲੀ ਇਹ ਨਿੰਦ ਚਾਈ ਹਾਂ ਨਿੰਦ ਚਾਈ ਉਹ ਬਣਾ ਲੈ ਮੈਂ ਨਿੰਦ ਚਾਈ ਵਲੌਗ ਬਣਾਇਆ ਡਰ ਡਰ ਤੇ ਦਾ ਵਲੌਗ ਬਣਾਇਆ ਮੈਂ ਤੁਹਾਡੇ ਕੋਲ ਚਲੋ ਚੰਗਾ ਕੀਤਾ ਯਾ ਯਾਰ ਚਲੋ ਅਗਲੀ ਰਾਤ ਵਾਲ ਜਿਹੜੀ ਖੁਲਵਾਈ ਵੇ ਉਹ ਜਿਹੜੀ ਤੁਹਾਡੇ ਬੂਤੇ ਨਾਲ ਬੱਜੀ ਖੜੀ ਹੈ ਉਹ ਤਾਂ ਕਹਿ ਮਜ਼ਾਕ ਕਰਕੇ ਕਿਤੇ ਚੋਰ ਤਾਂ ਨਾ ਨਾ ਯਾਰ ਹੁਣ ਅਗਲੀ ਵੇਰੀ ਨਾ ਆਪਣੇ ਖੂਰੀ ਇਹ ਮਜ਼ਾਕ ਤੁਹਾਨੂੰ ਨਾਲ ਹੀ ਠੀਕ ਸਕਦਾ ਕਹਿ ਜੀ ਵਾਰ ਨਹੀਂ ਮੈਂ ਤਾਂ ਤੈਨੂੰ ਪਤਾ ਸਾਰੀ ਰਾਤ ਜਾਗਦਾ ਹੀ ਨਹੀਂ ਕਾ ਮਜ਼ਾਕ ਨਹੀਂ ਅਸੀਂ ਮੰਡੇ ਦੇ ਯਾਰ ਤੇਰੀ ਸ਼ਾਦੀ ਕਰਵਾਣੇ ਭਾਈ ਚੋਰਾਂ ਦੇ ਮਗਰੂ ਤੂੰ ਤਾਂ ਲਾਸੇ ਖਬਰ ਦਿੱਤੀ ਨਹੀਂ ਮੈਂ ਕਹਿੰਦੀ ਨਹੀਂ ਆਈ ਖੜੀ ਨਹੀਂ ਆਈ ਖੜੀ ਮਾਕ ਨਹੀਂ ਖੜੀ ਪਹਿਲਾ ਬੰਦਾ ਤੂੰ ਉਸ ਰਾਤ ਖਬਰ ਦੇਵਣ ਵਾਲਾ ਗਾਂ ਦੀ ਵੀਰ ਪਹੁੰਚੇ ਆ ਘਰ ਤੇ ਟਾਈਮ ਹੋ ਗਈ ਡੇਢ ਸਾਰਾ ਪੁਰਾਣੀ ਜਾ ਆਪਣੀ ਤੇ ਖੜੇ ਇੱਥੋਂ ਹੀ ਵਲੌਗ ਦਾ ਕਰੇ ਨੇ ਉਹਨੇ ਐਂਡ ਬੱਲਬ ਦੇ ਉੱਤੇ ਅੱਲਾ ਹਾਫਿਜ਼ ਮਿਲ ਸੁਕਿਆ ਨਵੇਂ ਵਲੌਗ ਦੇ ਨਾਲ ਦੁਆਵਾਂ ਯਾਦ ਰੱਖਣਾ ਤੇ ਬਾਕੀ ਤੁਹਾਨੂੰ ਕੁਝ ਨਹੀਂ ਸਾਰੇ ਓਕੇ ਬਾਏ ਲਵ ਯੂ